ਪੱਦ ਵਾਲੀ ਮਸ਼ੀਨ ਸਹੀ ਜੇ। ਮੈਨੂੰ ਆਇਆ ਪੱਦ ਤੇ ਉਹ ਨਾ ਮੈਂ ਪੱਦ ਮਾਰਨਾ अपना चेहरा वेख ते गल्लां तू किरियां करना पद मारना। मेरा दिल करदा मेरे पद की आवाज़ जिहड़ी है ना सियालकोट तक जाए। पीछे मैक लवा लो। मैक मैनू आया पद पद मैं मारना पद। अच्छा ऐनक पा के पदल मार लवां मैं। इत्थे मैं पद मारां अच्छा ते मतलब 2-4 किलोमीटर तक ਉਹਦੀ ਪਹੁੰਚ ਜਾਏ हैं। फिर कोई हर स्टैंडर्ड दी शै खाओ जी दी बहुत स्मैल आए। ਕਿਹੜੀ मतलब ਤੁਸੀਂ ਦੱਸੋ। ਇਹ ਦੱਸੋ ਥੋੜਾ ਜਿਹਾ। ਇਹਨੂੰ ਤੋੜੋ ਹਾਂ ਇਹਨੂੰ ਨਹੀਂ ਹੁੰਦੇ ਪੱਦ। ਇਹਨੂੰ ਵੀ ਆਂਦੇ ਨੇ ਕਦੇ ਇਹਦਾ ਪੱਦ ਸੁਣਿਆ ਜੇ। ਇਹਦੇ ਪੱਦ ਦੀ ਬਹੁਤੀ ਸਮੈਲ ਆਉਂਦੀ ਬਹੁਤੀ ਆਉਂਦੀ ਹੈ। ਇਹਨੂੰ ਕੀ ਖਵਾਉਂਦੇ ਹੋ। ਇਹਨੂੰ ਫਿਰ ਮਸਾਲਾ ਦੇਈਦਾ। ਅੱਛਾ ਮਾਰ ਪੱਦ ਮਸਾਲਾ ਖਾਣੀ ਹੈ ਤੂੰ। ਕਿਹੜਾ ਮਸਾਲਾ। ਲੂਣ ਮਿਰਚ ਅਦਰਕ ਗੰਢਾ। ਅੱਛਾ ਜੀ ਮਤਲਬ ਤੁਹਾਡਾ ਇਹ ਮਤਲਬ ਮੈਂ ਉਹ ਖਾਵਾਂ ਫੇਰ ਬਹੁਤੀ ਸਮੈਲ ਆਉਣੀ ਹੈ ਨਾ ਯਾਰ। ਅੱਛਾ ਮੈਂ ਹੁਣ ਪੱਦ ਮਾਰਾਂ ਤੇ ਜੇ ਗੋਹੇ ਸੜ ਗਏ ਤੇ ਫੇਰ ਤੁਸੀਂ ਉਹ ਗੱਡੀ ਤੇ ਪਾਈਓ ਹੈ। ਤੁਸੀਂ ਉਹ ਗੱਡੀ ਤੇ ਪਾਈਓ। ਕਿਹੜੀ ਗੱਡੀ ਦੇ। ਮੇਰਾ ਸਟਾਫ ਆ ਗਿਆ। ਕਿਹੜਾ ਸਟਾਫ ਹੈ ਤੁਹਾਡਾ। ਉਹਦਾ ਲੇਟਰ ਲਾਉਣਾ ਯਾਰ ਨਾ ਕਰਿਆ ਪੱਦ ਤੇ ਮਾਰ ਲੈਂਦੇ ਹੋ। ਚੱਲ ਭਾਰਤ ਸਰਕਾਰ ਕੀ ਖਲੇ ਖਲੇ ਖਾਈ ਜਾਂਦੇ ਹੋ। ਖਾ ਲਾ। ਖਾਓ ਖਾ ਮੈਂ ਤੇ ਉਂਝ ਨਾ ਚਲੋ ਭੁੱਖ ਲੱਗੀ ਸੀ ਮੈਨੂੰ। ਹੋਰ ਸੁਣਾਓ ਇਹ ਥੱਲੇ ਕੀ ਥੱਲੇ ਵੀ ਮਾਲ ਲਗਾਇਆ ਹੈ ਇਹਨੇ। ਥੱਲੇ ਵੀ ਮਾਲ ਲਗਾਇਆ ਹੈ ਕੀ ਜੇ। ਹੈ ਕੀ ਜੇ ਹੈ ਚਾਚਾ ਆ ਥੱਲੇ ਕੀ ਜੇ। नहीं मैं इन्नी नहीं खानी मैं बस 2-4 खानी है बस बस। भाई क्या हाल है गला चुप रहे हो। नहीं नहीं बस ठीक नहीं नहीं ठीक खाओ खाओ। ओ की इनू छड्डो है मिठा हो गई जे। ਉਹ ਵੀ ਮਿਠਾਈ ਹੈ की जे ਗਾਜਰਾਂ गाजर का हलवा ਤਿਆਰ ਹੋਣੀਆਂ ਨੇ। हले होनियां ने। अच्छा इत्थे गल सुनो मेरी गल सुनो ध्यान नाल। साइड दे तू मैनू आया पद है ते ਉਹ ਨਾ मैं पद मारना ਆਪਣਾ ਚਿਹਰਾ ਵੇਖ ਤੇ ਗੱਲਾਂ ਤੂੰ ਕਿਰੀਆਂ ਕਰਨਾ। नहीं पता चेहरा। अच्छा चेहरा वेख के पद नहीं होंदा ਤੇ ਮੈਂ ਤੈਨੂੰ ਪੁੱਛਿਆ ਤੈਨੂੰ ਪਤਾ ਹੈ। चाचा ਉਹ ਨਾ ਪਤਾ ਕੀ ਗੱਲ ਹੈ ਮੈਂ ਦੱਸ ਕੀ ਉਹ ਗੱਲ ਜਿੰਨਾ ਤੱਕ ਮੈਂ ਕੋਈ ਦਸਾਂ ਬੰਦੇ ਨੂੰ ਦੱਸਾਂ ਨਾ ਮੈਨੂੰ ਪਦ ਸਹੀ ਨਹੀਂ ਹੁੰਦਾ। ਚਲੋ ਉਹਨਾਂ ਨੂੰ ਪਹਿਲੇ ਦੱਸ ਕੇ ਆ ਕਿਹਨਾਂ ਨੂੰ? ਉਹ ਜਾਂਦੇ ਨੇ ਉਹਨਾਂ ਨੂੰ ਮੈਂ ਦੱਸਾਂ ਯਾਰ। ਚਾਚਾ ਮੇਰੀ ਗੱਲ ਸੁਣੋ ਮੈਂ ਉਹ ਯਾਰ ਖਲੋਵੋ ਤੇ ਸਹੀ। ਐਡਾ ਵੱਡਾ ਭਾਈ ਹੈ ਤੂੰ ਪਤਾ ਨਹੀਂ ਕੀ ਕਰਦਾ। ਗੱਲ ਤੇ ਸੁਣੋ ਪਦ ਸੁਣ ਲਈਏ ਪਦ ਮਾਰਨਾ ਸੁਣ ਲਈਏ ਯਾਰ। ਚਾਚਾ ਪਦ ਤੇ ਗੱਲ ਤੇ ਸੁਣ। ਤੇ ਮਾਰ ਤੇ ਮੈਂ ਤੇਰਾ ਮਾਰਨਾ ਹੈ। ਚਲੋ ਕਿੱਥੋਂ ਦੇ ਹੋ ਕਿੱਥੋਂ ਦੇ ਹੋ। ਤੈਨੂੰ ਕੀ ਲੱਗਦਾ ਮੈਨੂੰ ਤਾਂ ਲੱਗਦਾ ਇੱਥੋਂ ਦੀ ਹੋਈ। ਤਾਂ ਕਿੱਥੋਂ ਦਾ ਮਰਜ਼ੀ ਹਾਂ। ਚਲੋ ਇੱਕ ਮਿੰਟ ਬਵੋ ਤੇ ਸਹੀ। ਮੈਂ ਜਿਹੜੀ ਗੱਲ ਕਰਨੀ ਉਹ ਤੇ ਸੁਣੋ ਨਾ। ਉਹ ਮੈਂ ਸੁਣ ਲਈ ਨਹੀਂ ਚਾਚਾ ਮੇਰੀ ਗੱਲ ਸੁਣ। ਮੈਂ ਉਹ ਸੁਣ ਲਈ ਤੇਰੀ ਜਾ ਕੰਮ ਕਰ। ਚਾਚਾ ਮੈਂ ਪਦ ਮਾਰਨਾ ਪਦ ਮਾਰ ਲਾਂ। ਕੀ ਨਾਂ ਹੈ ਤੁਹਾਡਾ। ਨਾ ਛੱਡ ਤੂੰ ਇੱਕ ਚੱਲ ਉਹ ਜਾ ਬੰਦਾ ਪਦ ਤੇ ਮਾਰਨਾ। ਐਡਾ ਵੱਡਾ ਤੂੰ ਭਾਈ ਹੈ ਕੰਮ ਵੇਖ ਕੇ ਤੇ ਪਦ ਨਹੀਂ ਮਾਰਨਾ ਹੈ। ਨਾ ਮਾਰਾਂ ਚੱਲ ਦੱਸ ਛੱਡੋ ਨਾ ਮਾਰਾਂ ਨਾ ਮਾਰਾਂ। ਜਾ ਜਾ ਕੰਮ ਕਰ ਜਾ। ਚਲ ਮੈਂ ਤੁਹਾਡੇ ਨਾਲ ਚੱਲ। ਗੁੱਸਾ ਕਿਹੜੀ ਚੀਜ਼ ਦਾ ਚੜਿਆ ਹੈ। ਤੇਰਾ ਆਪਣਾ ਕੱਦ ਵੇਖ ਤੇ ਤੂੰ ਕੰਮ ਕਿਹੜੇ ਕਰਦਾ ਫਿਰ। ਉਹ ਯਾਰ ਚਾਚਾ ਇਹਦੇ ਚ ਕਿਹੜੀ ਗੱਲ ਏ। ਤੇ ਟਿਕਟੋਕ ਜਾ ਬਣਾ ਜਾ ਕੇ ਮੇਰੇ ਨਾਲ ਹੀ ਬਣਾਉਣਾ। ਠੀਕ ਹੋ ਕੀ ਕਰਦੇ ਹੋ ਤੁਸੀਂ। ਕੋਈ ਘੰਟੇ ਮੈਨੂੰ ਤਾਂ ਲੱਗਦਾ ਤੁਸੀਂ ਫੋਨ ਕਰਦੇ ਹੋ ਫਿਰ। ਕਰਨ ਦੇ ਕਿਉਂ ਕਰਦੇ ਹੋ ਫਿਰ। ਮੈਂ ਕਰਨਾ ਬਟ ਬਾਤ ਨਹੀਂ ਰਹਿਣ ਕੌਣ ਸੋਚਣਾ ਯਾਰ ਹੈ ਕਿ ਯਾਰ ਨਹੀਂ। ਯਾਰ ਨਹੀਂ ਯਾਰ ਨਹੀਂ ਆ ਤੇਰੀ ਵੱਟ ਆ ਤੇਰੀ ਯਾਰੀ। ਅੱਛਾ ਗੱਲ ਸੁਣੋ ਇਹ ਚਾਚੇ ਨੂੰ ਲੰਘ ਲੈਂਦੇ। ਚਾਚਾ ਕੀ ਹਾਲ ਹੈ ਠੀਕ ਹੋ ਕਿੱਥੋਂ ਆਏ ਹੋ ਚਾਚਾ ਮੈਨੂੰ ਗੱਲ। ਅੱਛਾ ਗੱਲ ਸੁਣੋ ਮੈਨੂੰ ਆਇਆ ਪਦ ਮਾਰ ਦਿਓ ਮਾਰ ਦੋ। ਵੱਜ ਗਿਆ ਜੀ। ਨਹੀਂ ਨਹੀਂ ਕਿਹੜਾ ਉਧਰ ਉਹ ਤੇ ਬਸ ਨੇ ਮਾਰਾ। ਗੱਲ ਸੁਣੋ
ਮਾਰ ਤੂੰ ਮਾਰ ਦੇ ਸਾਈਡ ਤੇ ਨਹੀਂ ਮਸਲਾ ਤਾਂ ਨਹੀਂ ਕੋਈ ਕਿ ਮੇਰੇ ਸੱਟ ਨਹੀਂ ਮਾਰਨੀ, ਪੱਦ ਮਾਰਨਾ। ਪੱਦ ਮਾਰਨਾ ਠੀਕ ਹੈ। ਅੱਛਾ ਗੱਲ ਸੁਣ ਯਾਰ, ਮੈਨੂੰ ਨਾ ਪੱਦ ਆਇਆ ਸੀ ਤੇ ਮੈਂ ਪਿੰਡੋਂ ਆ ਗਿਆ ਇੱਧਰ ਨੂੰ। ਮੈਂ ਕਿਹਾ ਪਿੰਡ ਮਾਰਿਆ ਤੇ ਪਿੰਡ ਉੱਡ ਜਾਣਾ। ਇਹ ਵੀ ਗੱਲ ਹੈ, ਇਹ ਫਾਟਕ ਤਾਂ ਤੇ ਉੱਡਣ ਡਿਆ ਹੈ। ਇਹ ਵਾਲਾ ਆਹੋ ਯਾਰ ਇਹ ਮੈਂ ਨਹੀਂ ਢਾਇਆ, ਇਹ ਤੇ ਉਂਝ ਹੀ ਉੱਡਿਆ, ਮੈਂ ਤੇ ਹਲਾਂ ਆਇਆ। ਚੱਲ ਹੁਣ ਆਂਦੀ ਸਾਰੀ ਹੈ ਨਾ ਗੱਲ, ਆਂਦੀ ਹੈ ਤਾਂ ਸਾਰੀ ਗੱਲ। ਅੱਛਾ ਤੇ ਤੁਸੀਂ ਕੀ ਕਰਦੇ ਹੋ ਬਈ ਇੱਥੇ? ਤੁਸੀਂ ਕੋਈ ਕੰਮ ਸ਼ਮ ਕਰਦੇ ਹੋ ਬਈ ਇੱਥੇ? ਮੈਂ ਭਾਈ ਤੇ ਡਰਾਈਵਰੀ ਕਰਨਾ ਟਿਊਟੇ ਦੀ। ਅੱਛਾ ਟਿਊਟਾ ਕਿੱਥੇ? ਟਿਊਟਾ ਉਹ ਪਰਾ ਖਲਾ ਰਿਹਾ ਅੱਡੇ ਦੇ। ਡਰਾਈਵਰ ਹੋ? ਮੈਂ ਵੀ ਡਰਾਈਵਰ। ਬਸ ਠੀਕ। ਹਾਂ ਡਰਾਈਵਰਾਂ ਨੂੰ ਪੱਦ ਬੜੇ ਹੁੰਦੇ ਨੇ। ਹਾਂ ਆਉਂਦੇ ਨੇ ਤੁਹਾਨੂੰ? ਮੈਨੂੰ ਨਹੀਂ ਇੰਨੀ ਉਹ ਆਉਂਦੀ। ਯਾਰ ਕਿਉਂ? ਪੱਦ ਵਾਲੀ ਮਸ਼ੀਨ ਸਹੀ ਜੇ? ਪੱਦ ਵਾਲੀ ਮਸ਼ੀਨ ਸਹੀ ਹੈ। ਬਸ ਫੇਰ ਆਉਣੇ ਚਾਹੀਦੇ ਨੇ। ਪੱਦ ਨਾ ਨਾ ਆਉਣ, ਮੇਰੀ ਗੱਲ ਸੁਣ, ਪੱਦ ਨਾ ਨਾ ਆਉਣ। ਇੱਕ ਦਿਨ ਮੈਨੂੰ ਪੱਦ ਨਹੀਂ ਆਇਆ ਤੇ ਮੈਂ ਸਾਰੀ ਰਾਤ ਪਿੱਟ ਕੇ ਕੱਢੀ। ਆਂਦੇ ਨੇ ਪੱਦ ਹੈ ਜਿੱਥੇ ਆਏ ਉੱਥੇ ਕਰ ਦਿਓ। ਉੱਥੇ ਹੀ ਠੋਕੋ। ਤੁਸੀਂ ਸਾਡੇ ਨਾਲ ਦੇ ਬੰਦੇ ਹੋ। ਅੱਛਾ ਗੱਲ ਸੁਣ, ਹੁਣ ਮੈਂ ਮਾਰਦਾ ਪੱਦ। ਮਾਰ ਦੇ ਪੱਦ। ਪੱਦ ਮਾਰਨਾ, ਸੱਟ ਨਹੀਂ ਮਾਰਨੀ। ਨਹੀਂ ਨਹੀਂ ਸੱਟ ਨਹੀਂ। ਅੱਛਾ ਗੱਲ ਸੁਣੋ ਯਾਰ, ਮੈਂ ਪੱਦ ਮਾਰਨਾ, ਮੇਰਾ ਦਿਲ ਕਰਦਾ ਮੇਰੇ ਪੱਦ ਦੀ ਆਵਾਜ਼ ਜਿਹੜੀ ਹੈ ਨਾ ਸਿਆਲਕੋਟ ਤੱਕ ਜਾਏ। ਪਿੱਛੇ ਮੈਕ ਲਵਾ ਲਓ। ਮੈਂ ਅੱਛਾ ਮੈਂ ਕਿਹੜਾ? ਜਿਹਦੀ ਆਵਾਜ਼ ਜ਼ਿਆਦਾ ਹੋਏ। ਅੱਛਾ ਮੈਕ ਨਾਲ ਪੱਦ ਦੀ ਆਵਾਜ਼ ਬਹੁਤੀ ਹੋ ਜਾਂਦੀ ਹੈ। ਜ਼ਾਰੀ ਗੱਲ ਹੈ, ਨਾਲ ਪਿੱਛੇ ਸਪੀਕਰ ਵੀ ਟੰਗਣਾ ਪੈਂਦਾ। ਅੱਛਾ ਮੈਂ ਉਹੀ ਕਹਿਣ ਡਿਆ ਨਾ, ਮੈਕ ਨਾਲ ਮੈਕ ਨਾਲ ਅੱਗੇ ਸਪੀਕਰ ਵੀ ਹੁੰਦਾ ਹੈ ਨਾ। ਅੱਛਾ ਅੱਛਾ ਮਤਲਬ ਸਪੀਕਰ ਲਵਾਂ ਨਾਲ ਮੈਕ ਲਵੋ। ਉਹ ਸਬਜ਼ੀ ਤੇ ਨਹੀਂ ਵੇਚਦੇ ਤੁਸੀਂ? ਨਹੀਂ ਨਹੀਂ ਸਬਜ਼ੀ ਨਹੀਂ ਵੇਚਦੇ। ਮੈਂ ਅੱਜ ਕਿਹਨਾਂ ਸਿਆਲਕੋਟ ਆਈਓ ਸਿਆਲਕੋਟ। ਅੱਛਾ ਅੱਛਾ ਆਵਾਜ਼ਾਂ ਲਾਉਂਦੇ ਹੋ? ਆਵਾਜ਼ਾਂ ਲਾਉਂਦੇ ਆ। ਮੈਂ ਨਾ ਮੈਂ ਨਾ ਉਹ ਸਬਜ਼ੀ ਵੇਚਦੇ ਹੋ ਤਾਂ ਤੁਹਾਨੂੰ ਸਪੀਕਰਾਂ ਦਾ ਪਤਾ। ਵੇਖਿਆ ਸਪੀਕਰ ਆਲੂ ਲੈ ਲਓ, ਮੂਲੀ ਲੈ ਲਓ, ਅਦਰਕ ਲੈ ਲਓ, ਪਿਆਜ਼ ਲੈ ਲਓ, ਮਟਰ ਲੈ ਲਓ, ਟਮਾਟਰ ਲੈ ਲਓ। ਮੈਂ ਇੱਥੇ ਵੀ ਕਹਿੰਦੇ ਸਿਆਲਕੋਟ ਬੜਿਆਣਾ ਪੂਰਾ ਗੁੰਨਾ ਜਿੰਨੇ ਜਾਣਾ ਆਈਓ। ਆਹੋ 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 ਤੇ ਮਤਲਬ ਸਪੀਕਰ ਲੈ ਲਵਾਂ? ਸਪੀਕਰ ਕਿਹੜਾ ਲਵਾਂ? ਸਪੀਕਰ ਕੋਈ ਵੀ ਲੈ ਲਓ। ਮਤਲਬ ਪੱਜ ਦੀ ਆਵਾਜ਼ ਸਹੀ ਹੋਣੀ ਚਾਹੀਦੀ ਹੈ। ਇੰਜ ਦੀ ਆਵਾਜ਼ ਆਏ ਜੀ ਕਿ ਤੁਸੀਂ ਕਹੋ ਦੇ ਹੈਡ ਮਰਾਲੇ ਤੁਰ ਜੀ ਦੀ। ਉਹ ਫਿਰ ਠੀਕ है। शुगर ला रहे हैं। थैंक यू, बहुत शुक्रिया। ओके तो जी ये था जी आज का हमारा पद व्लॉग, पद प्रैंक समझ लीजिए, व्लॉग समझ लीजिए। ठीक है, उम्मीद है कि आपको पसंद आ गया व्लॉग। अभी स्टार्टिंग है इस फील्ड में, मीन के प्रैंक श्रैंक वाले सिस्टम में, तो इंशाल्लाह सेट हो जाएगा। हाथी साहब हो जाएगा ना? हाँ बोरा जी हो जाएगा ना? हाँ जी हो जाएगा इंशाल्लाह। आपको जो है ना वो अच्छे अभी मज़ेदार व्लॉग हम दिखाएंगे, तो उम्मीद है कि आपको पसंद आया। नेक्स्ट इंशाल्लाह अच्छे से व्लॉग तक हमें दीजिए इजाज़त। हाँ भेज दीजिए। ठीक है, ओके, अल्लाह हाफ़िज़।